ਸਾਡੇ ਅੱਜ ਸੂਆ ਦੇ ਵਿੱਚ ਇੱਕ ਨਵਾਂ ਰੈਸਟੋਰੈਂਟ ਗਲੈਕਸੀ ਰੈਸਟੋਰੈਂਟ ਖੁੱਲਿਆ। ਮੈਂ ਜਿੱਥੇ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ, ਪਾਰਟੀ ਵੱਲੋਂ, ਜਿਹੜੀਆਂ ਸਾਡੀਆਂ ਭੈਣਾਂ ਦੇ ਰੈਸਟੋਰੈਂਟ ਖੁੱਲਿਆ, ਉਹਨਾਂ ਨੂੰ ਬਹੁਤ ਬਹੁਤ ਵਧਾਈ ਦੇਣਾ। ਔਰ ਪਰਮਾਤਮਾ ਦੇ ਅੱਗੇ ਅਰਦਾਸ ਬੇਨਤੀ ਹੈ ਕਿ ਜਿਹੜਾ ਇਹਨਾਂ ਨੇ ਕਾਰੋਬਾਰ ਖੋਲ੍ਹਿਆ, ਬੜੀ ਮਿਹਨਤ ਕੀਤੀ ਇਸ ਕੰਮ ਨੂੰ ਚਲਾਉਣ ਵਾਸਤੇ, ਤਾਂ ਪਰਮਾਤਮਾ ਇਹ ਇਹਨਾਂ ਦੇ ਉੱਤੇ ਮਿਹਰ ਭਰੇ ਹੱਥ ਰੱਖਿਆ, ਔਰ ਜਿਹੜਾ ਇਹਨਾਂ ਦਾ ਕਾਰੋਬਾਰ ਆ ਉਹ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੇ, ਔਰ ਲੋਕਾਂ ਨੂੰ ਇੱਕ ਵਧੀਆ ਖਾਣਾ ਸਾਡੇ ਸ਼ਹਿਰ ਦੇ ਵਿੱਚ ਦੇਵੇ। ਸੋ ਸਾਰਿਆਂ ਨੂੰ ਮੈਂ ਬਹੁਤ ਬਹੁਤ ਵਧਾਈ ਦਿੰਦਾ। ਦੇਖੋ, ਇਹ ਜਿਹੜਾ ਗਲੈਕਸੀ ਹੋਟਲ ਖੁੱਲ੍ਹਿਆ, ਇਹ ਸਾਨੂੰ ਸਾਰਿਆਂ ਨੂੰ ਖੁਸ਼ੀ ਹੈ, ਸਾਡੇ ਜਾਣ ਪਛਾਣ ਦੇ ਵਿੱਚੋਂ ਖੁੱਲ੍ਹਿਆ, ਔਰ ਵਧੀਆ ਇਹਦਾ ਮੈਨੂੰ ਲੱਗਦਾ ਹੈ ਕਿ ਜਿਹੜਾ ਇਹਨਾਂ ਦਾ ਐਕਸਪੀਰੀਅੰਸ ਹੈ, ਜਿਵੇਂ ਮੈਨੂੰ ਦੱਸਿਆ ਗਿਆ, ਇਹਨਾਂ ਦੇ ਕੁੱਕ ਬੜੇ ਵਧੀਆ ਨੇ, ਵੇਟਰ ਬੜੇ ਵਧੀਆ ਨੇ, ਅਤੇ ਦੋਨੇ ਚੀਜ਼ਾਂ ਬਿਹਤਰ ਹੋਣ ਤਾਂ ਕੰਮ ਚੱਲਦਾ। ਬਾਕੀ ਇਹ ਕੰਪੀਟੀਸ਼ਨ ਦਾ ਯੁੱਗ ਹੈ, ਮੇਰਾ ਖਿਆਲ ਹੈ, ਉਮੀਦ ਕਰਦੇ ਕਿ ਆਪਣੇ ਵੱਲੋਂ ਆਪਣਾ ਇਹ ਬੈਸਟ ਦੇਣਗੇ ਅਤੇ ਇਸ ਨੂੰ ਬਹੁਤ ਜ਼ਿਆਦਾ ਕਾਮਯਾਬ ਕਰਨਗੇ। ਅਸੀਂ ਦਸੂਏ ਵਾਲਿਆਂ ਲਈ ਬੜੀ ਖੁਸ਼ੀ ਦੀ ਗੱਲ ਹੈ ਕਿ ਦਸੂਏ ਦੇ ਵਿੱਚ ਇੱਕ ਹੋਰ ਜਿਹੜੇ ਰੈਸਟੋਰੈਂਟ ਦੀ ਚੇਨ ਹੈ ਉਹਦੇ ਵਿੱਚ ਵਾਧਾ ਹੋਇਆ, ਅਤੇ ਇਹ ਜਿਵੇਂ ਦਸੂਆ ਇੱਕ ਕਿਸਮ ਦਾ ਰੈਸਟੋਰੈਂਟ ਇੰਡਸਟਰੀ ਦਾ ਇੱਕ ਹੱਬ ਬਣ ਰਿਹਾ ਲਗਾਤਾਰ, ਇਸੇ ਢੰਗ ਨਾਲ ਗਲੈਕਸੀ ਦੇ ਆਉਣ ਨਾਲ ਵੀ ਇਹਦਾ ਵਾਧਾ ਹੋਇਆ, ਸਾਡੇ ਦਸੂਏ ਦੀ ਸ਼ਾਨ ਵਧੀ ਆ। ਉਮੀਦ ਕਰਦਾ ਕਿ ਇਹ ਜਿਹੜਾ ਗਲੈਕਸੀ ਰੈਸਟੋਰੈਂਟ ਹੈ ਬਹੁਤ ਜ਼ਿਆਦਾ ਤਰੱਕੀ ਕਰੇ ਅਤੇ ਦਸੂਏ ਦਾ ਇੱਕ ਨਿਖੜਵਾਂ ਅੰਗ ਬਣੇ, ਅਤੇ ਦੂਰ ਦੂਰ ਤੋਂ ਲੋਕ ਜਦੋਂ ਵੀ ਇੱਥੋਂ ਜਾਣ ਤਾਂ ਇੱਥੇ ਜ਼ਰੂਰ ਰੁਕ ਕੇ ਜਾਣ। ਸਭ ਤੋਂ ਪਹਿਲਾਂ ਤਾਂ ਮੈਡਮ ਪੂਜਾ ਮਹਿਤਾ ਅਤੇ ਮੈਡਮ ਮੀਨਾਕਸ਼ੀ ਠਾਕੁਰ, ਜਿਨ੍ਹਾਂ ਨੇ ਇਹ ਬਹੁਤ ਵੱਡਾ ਉਪਰਾਲਾ ਕੀਤਾ ਹੈ, ਉਹਨਾਂ ਨੂੰ ਮੈਂ ਲੱਖ ਲੱਖ ਵਧਾਈ ਪੇਸ਼ ਕਰਦਾ। ਜਿਵੇਂ ਕਿ ਅਸੀਂ ਜਾਣਦੇ ਹੀ ਹਾਂ ਕਿ ਅੱਜ ਕੱਲ੍ਹ ਅਸੀਂ ਇੱਕ ਹੈਬਿਟ 'ਚ ਆ ਚੁੱਕੇ ਹਾਂ ਕਿ ਜਿੱਥੇ ਸਾਨੂੰ ਇਹ ਲੱਗਦਾ ਹੈ ਕਿ ਕੋਈ ਚੰਗਾ ਰੈਸਟੋਰੈਂਟ ਹੋਵੇ ਜਿੱਥੇ ਅਸੀਂ ਜਾ ਕੇ ਖਾ ਪੀ ਸਕੀਏ, ਬਹਿ ਸਕੀਏ, ਫੈਮਲੀ ਨਾਲ ਇੰਜੋਏ ਕਰ ਸਕੀਏ। ਔਰ ਅੱਜ ਜਦੋਂ ਮੈਂ ਇੱਥੇ ਆਇਆ ਤਾਂ ਮੈਂ ਦੇਖਿਆ ਇੱਕ ਬਹੁਤ ਸੋਹਣਾ ਰੈਸਟੋਰੈਂਟ ਦਸੂਆ ਦੇ ਵਿੱਚ ਖੁੱਲ੍ਹਣਾ, ਦਸੂਆ ਵਾਸਤੇ ਬਹੁਤ ਵੱਡੀ ਗੱਲ ਹੈ। ਔਰ ਜਿਵੇਂ ਕਿ ਤੁਸੀਂ ਜਾਣਦੇ ਹੀ ਹੋ ਕਿ ਰੈਸਟੋਰੈਂਟਸ ਉਦੋਂ ਹੀ ਚੱਲਦੇ ਨੇ ਜਦੋਂ ਤੁਹਾਡੀ ਇੱਕ ਆਪਣੀ ਇੱਕ ਅੱਛੀ ਸੋਚ ਹੁੰਦੀ ਹੈ, ਔਰ ਉਸ ਸੋਚ ਨੂੰ ਲੈ ਕੇ ਤੁਸੀਂ ਆਪਣੀ ਟੀਮ ਨੂੰ ਗੇਅਰਅਪ ਕਰਦੇ ਹੋ ਅਤੇ ਇੱਕ ਵਧੀਆ ਉਪਰਾਲਾ ਜਿੱਥੇ ਵਧੀਆ ਤੋਂ ਵਧੀਆ ਭੋਜਨ ਤੁਸੀਂ ਸਰਵ ਕਰੋਗੇ ਔਰ ਵਧੀਆ ਤੋਂ ਵਧੀਆ ਸਰਵਿਸ ਪ੍ਰੋਵਾਈਡ ਕਰੋਗੇ, ਔਰ ਉਸ ਦੇ ਨਾਲ ਹੀ ਇਹ ਜਿਹੜਾ ਰੈਸਟੋਰੈਂਟ ਦਾ ਬਿਜ਼ਨਸ ਹੈ, ਇਹ ਐਕਚੁਅਲ 'ਚ ਬਿਜ਼ਨਸ ਕਹਿ ਦਿੰਦੇ ਹਾਂ, ਬਟ ਹੈ ਤਾਂ ਸੇਵਾ, ਕਿਉਂਕਿ ਭੋਜਨ ਛਕਾਉਣਾ ਪੰਜਾਬ ਦੀ ਧਰਤੀ ਦੇ ਉੱਤੇ ਖੜ੍ਹੇ ਹਾਂ, ਪੰਜਾਬ ਦੇ ਉੱਤੇ ਵੈਸੇ ਵੀ ਭੋਜਨ ਨੂੰ ਜਿਹੜਾ ਹੈਗਾ ਬੜੀ ਮਾਨਤਾ ਦਿੱਤੀ ਜਾਂਦੀ ਹੈ। ਔਰ ਇਸੇ ਕਰਕੇ ਮੈਂ ਇਹਨਾਂ ਨੂੰ ਇਹਨਾਂ ਵਧਾਈਆਂ ਦੇ ਨਾਲ ਇਹ ਮੈਂ ਬੇਨਤੀ ਕਰਾਂਗਾ ਕਿ ਇਸ ਸੇਵਾ ਨੂੰ ਪੂਰਾ ਦਿਲੋਂ ਨਿਭਾਉਣ, ਔਰ ਦਸੂਆ ਹੀ ਨਹੀਂ ਆਸ ਪਾਸ ਦੇ ਉੱਤੇ, ਔਰ ਕਿਉਂਕਿ ਹਾਈਵੇ ਦੇ ਉੱਤੇ ਹੈ, ਔਰ ਜਿੰਨੇ ਵੀ ਲੋਕ ਇੱਥੇ ਆਉਣ, ਜਿਹੜਾ ਇੱਕ ਵਾਰੀ ਆਵੇ ਉਹ ਬਾਰ ਬਾਰ ਆ ਕੇ ਇੱਥੇ ਖੁਸ਼ ਹੋ ਕੇ ਜਾਵੇ। ਮੇਰਾ ਨਾਮ ਮੀਨਾਕਸ਼ੀ ਆ, ਅੱਜ ਸਾਡੇ ਰੈਸਟੋਰੈਂਟ ਦੀ ਓਪਨਿੰਗ ਹੋਈ ਆ। ਆਪਾਂ, ਸਾਡਾ ਮਕਸਦ ਇਹ ਹੈ ਕਿ ਅਸੀਂ ਇੱਥੇ ਹਾਈਜੀਨਿਕ ਫੂਡ ਪ੍ਰੋਵਾਈਡ ਕਰਵਾਈਏ ਜਿਹਦੇ ਕਰਕੇ ਸਾਰਿਆਂ ਦੇ ਅਸੀਂ ਕਿਸੇ ਦੀ ਸਿਹਤ ਨਾਲ ਖਿਲਵਾੜ ਨਾ ਹੋਵੇ, ਅਤੇ ਅਸੀਂ ਬੈਸਟ ਅੱਛੀ ਤੋਂ ਅੱਛੀ ਸਰਵਿਸ ਦੇਵਾਂਗੇ ਤਾਂ ਜੋ ਇੱਕ ਵਾਰ ਕਸਟਮਰ ਆਏ ਦੁਬਾਰਾ ਮੁੜ ਕੇ ਫਿਰ ਸਾਡੇ ਕੋਲ ਹੀ ਆਵੇ। ਅਤੇ ਚਲੋ, ਬਾਕੀ ਅਸੀਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਾਂਗੇ ਸਭ ਤੋਂ ਅੱਛਾ ਸੂਆ ਵਾਸੀਆਂ ਨੂੰ ਕਹਾਂਗੇ, ਵੱਧ ਤੋਂ ਵੱਧ ਸਾਡੇ ਕੋਲ ਸਾਡੇ ਰੈਸਟੋਰੈਂਟ 'ਚ ਆਉਣ ਸਾਰੇ। ਹਾਂਜੀ, ਅਤੇ ਵੱਧ ਤੋਂ ਵੱਧ ਆਪਾਂ ਉਹਨਾਂ ਨੂੰ ਅੱਛਾ ਖੁਸ਼ ਰੱਖੀਏ, ਉਹਨਾਂ ਨੂੰ ਖੁਸ਼ ਕਰੀਏ ਆਪਣੇ ਫੂਡ ਤੋਂ, ਅਤੇ ਅੱਛੀ ਸਰਵਿਸ ਪ੍ਰੋਵਾਈਡ ਕਰਵਾਈਏ ਉਹਨਾਂ ਨੂੰ। ਹਾਂਜੀ, ਮੇਰਾ ਨਾਮ ਪੂਜਾ ਮਹਿਤਾ ਹੈ ਅਤੇ ਅਸੀਂ ਦਸੂਆ ਵਿੱਚ ਆਪਣੀ ਰੈਸਟੋਰੈਂਟ ਖੋਲ੍ਹ ਰਹੇ ਹਾਂ ਜਿਹਦਾ ਨਾਮ ਗਲੈਕਸੀ ਹੈ, ਅਤੇ ਉਹ ਅੱਜ ਮਦਰਸ ਡੇ 'ਤੇ ਸਪੈਸ਼ਲ ਖੁੱਲ੍ਹਿਆ ਹੈਗਾ, ਅਤੇ ਤੁਸੀਂ ਇੱਥੇ ਵੱਧ ਤੋਂ ਵੱਧ ਆਉਣ ਦੀ ਕੋਸ਼ਿਸ਼ ਕਰਨੀ ਹੈ। ਮੇਨ ਗੱਲ ਸਾਡੇ ਰੈਸਟੋਰੈਂਟ ਦੀ ਹੈ ਕਿ ਸਾਡੇ ਰੈਸਟੋਰੈਂਟ ਦੇ ਜਿਹੜੇ ਸ਼ੈੱਫ ਨੇ ਸਾਰੇ ਅੰਮ੍ਰਿਤਸਰ ਦੇ ਨੇ, ਅਤੇ ਤੁਹਾਨੂੰ ਇੱਥੇ ਦਸੂਏ ਵਿੱਚ ਅਸੀਂ ਅੰਮ੍ਰਿਤਸਰ ਦਾ ਟੇਸਟ ਖਾਵਾਂਗੇ। ਤੁਸੀਂ ਯਾਨੀ ਕਿ ਅੰਮ੍ਰਿਤਸਰ ਪਹੁੰਚ ਕੇ ਇੱਦਾਂ ਫੀਲ ਕਰੋਗੇ, ਇੰਨਾ ਵਧੀਆ ਫੂਡ ਹੈ ਸਭ ਦਾ। ਤੁਸੀਂ ਇੱਕ ਵਾਰੀ ਆ ਕੇ ਜ਼ਰੂਰ ਟਰਾਈ ਕਰੋ ਸਾਡੇ ਰੈਸਟੋਰੈਂਟ 'ਚ। ਸਾਡੇ ਅੱਗੇ ਇਹੀ ਹੱਥ ਜੋੜ ਕੇ ਬੇਨਤੀ ਹੈ, ਤੁਸੀਂ ਸਾਡੇ ਰੈਸਟੋਰੈਂਟ 'ਚ ਆਓ, ਔਰ ਅੰਮ੍ਰਿਤਸਰ ਦਾ ਰਾਮਦਾਸ ਦੀ ਨਗਰੀ ਦਾ ਖਾਣਾ ਖਾਣ ਕੇ ਤੁਸੀਂ ਵਧੀਆ ਫੀਲ ਕਰੋ। ਸਾਡੇ ਕੋਲ ਵੈੱਜ ਔਰ ਨੋਨ ਵੈੱਜ ਦੋਨੋਂ ਤਰ੍ਹਾਂ ਦੇ ਫੂਡ ਹੈ, ਬਾਕੀ ਜਿੱਦਾਂ ਦਾ ਤੁਸੀਂ ਖਾਣਾ ਚਾਹੋ ਅਤੇ ਸਭ ਫੈਸਿਲਿਟੀ ਬਣਾ ਕੇ ਸਾਡੇ ਸ਼ੈੱਫ ਦੇ ਸਕਦੇ। ਤੁਹਾਡੀ ਆਪਣੀ ਭਰੋਸੇਮੰਦ ਅਕੈਡਮੀ ਈ ਪਲੈਨਟ ਆਇਲਸ ਐਂਡ ਇਮੀਗ੍ਰੇਸ਼ਨ ਦਸੂਆ, ਜਿੱਥੇ ਆਇਲਸ ਅਤੇ ਪੀਟੀ ਦੇ ਨਾਲ ਲਗਵਾ ਸਕਦੇ ਹੋ ਹਰ ਤਰ੍ਹਾਂ ਦੇ ਸਟੱਡੀ ਤੇ ਵਿਜ਼ਿਟਰ ਵੀਜ਼ਾ। ਮਿਲੋ ਵੀਜ਼ਾ ਐਕਸਪਰਟ ਰਣਵੀਰ ਅਰੋੜਾ ਨਾਲ।